Good morning everyone. मैं विशाल कंडा क्लास 8th from Government Senior Secondary School ਮਲਚੀਆਂ Boys ਬਲਾਕ ਸ਼ਾਹਕੋਟ 2। ਅੱਜ ਮੈਂ ਤੁਹਾਡੇ ਸਾਹਮਣੇ ਸਾਇੰਸ ਐਗਜ਼ੀਬਿਸ਼ਨ ਵਿੱਚ ਆਪਣਾ ਮਾਡਲ ਫਾਇਰ ਅਲਾਰਮ ਪੇਸ਼ ਕਰ ਰਿਹਾ ਹਾਂ। ਕਈ ਵਾਰ ਘਰਾਂ, ਇਮਾਰਤਾਂ, ਕਾਰਖਾਨਿਆਂ ਜਾਂ ਬੈਂਕ ਆਦਿ ਵਿੱਚ ਗਲਤੀ ਨਾਲ ਅੱਗ ਲੱਗ ਜਾਂਦੀ ਹੈ। ਇਸ ਗੱਲ ਦਾ ਲੋਕਾਂ ਨੂੰ ਪਤਾ ਨਹੀਂ ਹੁੰਦਾ ਤਾਂ ਕਾਫੀ ਨੁਕਸਾਨ ਹੋ ਜਾਂਦਾ ਹੈ। फायर अलार्म सिस्टम एक अजिहा सिस्टम है जो एक्सीडेंटली फायर्स नूं डिटेक्ट करके लोकां नूं अग लगन दी चेतावनी दिंदा है तां जो जरूरी सावधानियां वरतियां जान। ये एक फायर अलार्म सिस्टम दा मॉडल है। लोडिंग दा समान एक 9 वोल्ट की बैटरी, एक स्विच, एक बजर, एक ट्यूब स्टार्टर अते जोड़क तारा। ये एक ट्यूब लाइट स्टार्टर है जो हीट डिटेक्टर का काम करता है। इस नूं असीं एक 9 वोल्ट की बैटरी नाल कनैक्ट किया है। बैटरी नूं अगे एक बजर नाल सीरीज विच कनैक्ट किया है। इस विच असीं एक स्विच भी लगाया है। तुहानूं असीं करके दिखाउंदे हां कि यह किस तरह काम करता है। सब तो पहला असीं स्विच ऑन करते हां अते फिर माचिस जलाउंदे हां ਅਤੇ ट्यूब लाइट स्टार्टर ਦੇ ਨੇੜੇ ਲੈ ਕੇ ਜਾਂਦੇ ਹਾਂ। ਤੁਸੀਂ ਦੇਖਦੇ ਹੋ ਕਿ ਬਜ਼ਰ ਵੱਜ ਜਾਂਦਾ ਹੈ। ਹੁਣ ਅਸੀਂ ਇਸ ਨੂੰ ਦੁਬਾਰਾ ਟਰਾਈ ਕਰਕੇ ਦੇਖਦੇ ਹਾਂ। ਹੁਣ ਸਵਿਚ ਬੰਦ ਕਰਦੇ ਹਾਂ ਤੇ ਬੰਦ ਹੋ ਜਾਂਦਾ ਹੈ। ਅਤੇ ਇਸ ਨੂੰ ਦੁਬਾਰਾ ਔਨ ਕਰਦੇ ਹਾਂ ਤੇ ਫਿਰ ਮਾਚਿਸ ਜਲਾਉਂਦੇ ਹਾਂ ਅਤੇ ਇਸ ਦੇ ਨੇੜੇ ਲੈ ਕੇ ਜਾਂਦੇ ਹਾਂ। ਤੁਸੀਂ ਦੇਖਦੇ ਹੋ ਕਿ ਇਹ ਫਿਰ ਚੱਲ ਜਾਂਦਾ ਹੈ। ਤੁਸੀਂ ਦੇਖਿਆ ਕਿ ਜਦੋਂ ਅਸੀਂ ਅੱਗ ਨੂੰ ਟਿਊਬ ਲਾਈਟ ਸਟਾਰਟਰ ਦੇ ਨੇੜੇ ਲੈ ਕੇ ਜਾਂਦੇ ਹਾਂ ਤਾਂ ਬਜ਼ਰ ਵੱਜ ਪੈਂਦਾ ਹੈ। ਅਜਿਹਾ ਕਿਉਂ ਹੁੰਦਾ ਹੈ? ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਟਿਊਬ ਲਾਈਟ ਸਟਾਰਟਰ ਅੰਦਰ ਇੱਕ ਮੈਟਲ ਪਲੇਟ ਅਤੇ ਇੱਕ ਪਿੰਨ ਲੱਗੀ ਹੁੰਦੀ ਹੈ ਜਿਨ੍ਹਾਂ ਵਿੱਚ ਕੁਝ ਗੈਪ ਹੁੰਦਾ ਹੈ। ਜਦੋਂ ਅੱਗ ਦੇ ਸੰਪਰਕ ਵਿੱਚ ਆਉਂਦਾ ਹੈ ਤਾਂ ਮੈਟਲ ਪਲੇਟ ਹੀਟ ਨਾਲ ਫੈਲ ਜਾਂਦੀ ਹੈ ਅਤੇ ਇਹ ਪਿੰਨ ਨਾਲ ਟੱਚ ਹੋ ਜਾਂਦੀ ਹੈ ਜਿਸ ਨਾਲ ਸਰਕਟ ਕੰਪਲੀਟ ਹੋ ਜਾਂਦਾ ਹੈ ਅਤੇ ਬਜ਼ਰ ਵੱਜ ਪੈਂਦਾ ਹੈ। ਇਹ ਹੈ ਇਸ ਦਾ ਸਰਕਟ ਡਾਇਗਰਾਮ। 9 ਵੋਲਟ ਬੈਟਰੀ ਦੇ ਧਨ ਟਰਮੀਨਲ ਨੂੰ ਅਸੀਂ ਬਜ਼ਰ ਦੇ ਧਨ ਟਰਮੀਨਲ ਨਾਲ ਕਨੈਕਟ ਕੀਤਾ ਹੈ। ਬਜ਼ਰ ਦੇ ਰਿਨ ਟਰਮੀਨਲ ਨੂੰ ਟਿਊਬ ਲਾਈਟ ਸਟਾਰਟਰ ਦੇ ਇੱਕ ਸਿਰੇ ਨਾਲ ਕਨੈਕਟ ਕੀਤਾ ਹੈ ਅਤੇ ਟਿਊਬ ਲਾਈਟ ਸਟਾਰਟਰ ਦੇ ਦੂਸਰੇ ਸਿਰੇ ਨੂੰ 9 ਵੋਲਟ ਬੈਟਰੀ ਦੇ ਰਿਨ ਟਰਮੀਨਲ ਨਾਲ ਕਨੈਕਟ ਕੀਤਾ ਹੈ। ਅਸੀਂ ਇਸ ਵਿੱਚ ਇੱਕ ਸਵਿਚ ਵੀ ਲਗਾਇਆ ਹੈ। ਸਰਕਟ ਪੂਰਾ ਹੋਣ ਤੇ ਬਜ਼ਰ ਵੱਜਦਾ ਹੈ।